ਸ਼ਮਾਦਾਨ ਰੇਡੀਓ ਪੰਜਾਬ ਟੂਡੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਕੰਨੀ ਯਾਨੀ ਕਿ ਸਵਰਨ ਸਿੰਘ ਦਾਨੇ ਵਾਲੀ ਕੰਨੀ ਪਿਆਰ ਭਰੀ ਸਤਿ ਸ੍ਰੀ ਅਕਾਲ ਖੁਸ਼ਾਮ ਦੀ। ਮੈਂ ਗੁਜ਼ਾਰਿਸ਼ ਕਰਦਾ ਕਿ ਜਿਹੜੇ ਵੀਰ ਇਸ ਵਕਤ ਸਾਡੇ ਨਾਲ ਜੁੜੇ ਨੇ ਉਹ ਯੂਟਿਊਬ ਚੈਨਲ ਰੇਡੀਓ ਪੰਜਾਬ ਟੂਡੇ ਦਾ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਇਸ ਤੋਂ ਇਲਾਵਾ ਐਪ ਨੂੰ ਵੱਧ ਤੋਂ ਵੱਧ ਜਿੰਨਾ ਹੋ ਸਕੇ ਵਿਹਲਾ ਸਮਾਂ ਮਿਲੇ ਤੁਸੀਂ ਐਪ ਨੂੰ ਵੀ ਜਿਹੜਾ ਪਲੀਜ਼ ਯੂਜ਼ ਕਰਿਆ ਕਰੋ ਜੀ। ਪ੍ਰੋਗਰਾਮ ਦਾ ਆਗਾਜ਼ ਕਰਦੇ ਟਿਲੋ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਇੱਕ ਖਬਰ ਹੈ ਜੀ, ਦਲਿਤ ਅਫਸਰ ਨੂੰ ਕਹਿੰਦੇ ਪਾਣੀ ਨਾ ਪਿਆਇਆ ਅਤੇ ਤਿੰਨ ਦੇ ਖਿਲਾਫ ਢਿੱਲੋਂ ਸਾਹਿਬ ਮਾਮਲਾ ਦਰਜ ਕਰ। ਬਿਲਕੁਲ ਜੀ, ਇਹ ਖਬਰ ਉਸ ਉੱਤਰ ਪ੍ਰਦੇਸ਼ ਦੀ ਹੈ ਜਿਸ ਉੱਤਰ ਪ੍ਰਦੇਸ਼ ਬਾਰੇ ਸਾਡੇ ਪ੍ਰਧਾਨ ਮੰਤਰੀ ਸਾਹਿਬ ਪਹਿਲਾਂ ਕਹਿ ਚੁੱਕੇ ਹੈ ਕਿ ਲਾਅ ਐਂਡ ਆਰਡਰ ਦੇ ਪੱਖ ਤੋਂ ਇਹ ਬਹੁਤ ਹੀ ਵਧੀਆ ਸੂਬਾ ਹੈ ਜੀ। ਪਿਛਲੇ ਸਮੇਂ ਦੇ ਵਿੱਚ ਜਦੋਂ ਉਹਨਾਂ ਨੇ ਲਖਨਊ ਦਾ ਦੌਰਾ ਕੀਤਾ ਉਦੋਂ ਉੱਤਰ ਪ੍ਰਦੇਸ਼ ਨੂੰ ਸਰਟੀਫਿਕੇਟ ਦੇ ਆਏ ਸੀ ਜੀ। ਲੇਕਿਨ ਕੱਲ੍ਹ ਵੀ ਆਪਾਂ ਜਦੋਂ ਡਿਸਕਸ਼ਨ ਕਰ ਰਹੇ ਸੀ ਇਹਦੇ 'ਤੇ SC ST ਐਕਟ 'ਤੇ, ਉਸ ਵੇਲੇ ਵੀ ਮੈਂ ਕਿਹਾ ਸੀ ਕਿ ਪੰਜਾਬ ਦੀ ਹਾਲਤ ਵੱਖਰੀ ਹੈ, ਲੇਕਿਨ ਬਹੁਤ ਸਾਰੇ ਇਹੋ ਜਿਹੇ ਸੂਬੇ ਹਨ ਜਿੱਥੇ ਜਾਤ ਪ੍ਰਸਤੀ ਨੇ ਲੋਕਾਂ ਨੂੰ ਬਹੁਤ ਬੁਰੀ ਤਰ੍ਹਾਂ ਡੰਗਿਆ ਹੋਇਆ, ਤਾਂ ਉੱਤਰ ਪ੍ਰਦੇਸ਼ ਉਹਦੀ ਇੱਕ ਮਿਸਾਲ ਹੈ ਅਤੇ ਉਸ ਮਿਸਾਲ ਦੀ ਵੀ ਉਗੜਵੀਂ ਮਿਸਾਲ ਜਿਹੜੀ ਆਪਾਂ ਹੁਣ ਇਹ ਖਬਰ ਡਿਸਕਸ ਕਰ ਰਹੇ ਹਾਂ ਉਹ ਇਹ ਹੈ। ਅਸਲ ਦੇ ਵਿੱਚ ਇਹ ਹੈ ਕਿ ਉੱਤਰ ਪ੍ਰਦੇਸ਼ ਦੇ ਇੱਕ ਜ਼ਿਲ੍ਹੇ ਦੇ ਵਿੱਚ ਜੀ ਦਲਿਤ ਅਫਸਰ ਜਿਹੜੀ ਹੈਗੀ ਡਾਕਟਰ ਸੀਮਾ, ਡਿਪਟੀ ਵੈਟਰਨਰੀ ਅਫਸਰ ਹੈ ਜੀ, ਉਹ ਗਈ ਸੀਗੀ ਜਿਹੜੇ ਡਿਵੈਲਪਮੈਂਟ ਦੇ ਕੰਮ ਹੁੰਦੇ ਹੈ ਉਹਨਾਂ ਨੂੰ ਦੇਖਣ ਵਾਸਤੇ। ਇਹ ਜ਼ਿਲ੍ਹਾ ਕੁਸ਼ੰਬੀ ਹੈ ਜੀ, ਬਲਾਕ ਹੈ ਮੰਜਨਪੁਰ ਅਤੇ ਪਿੰਡ ਅੰਬਾਵਾਪੁਰ, ਇੱਥੇ ਉਹ ਗਈ। ਉਹਨੇ ਜਾ ਕੇ ਜਿਸ ਵੇਲੇ ਉਹ ਗਈ ਅਤੇ ਉਹ ਆਪਣੇ ਨਾਲ ਪਾਣੀ ਦੀ ਬੋਤਲ ਲੈ ਗਈ ਜੀ, ਕੰਮ ਕਰੀ ਗਈ, ਦੇਖਿਆ ਉਹਨੇ ਜੋ ਇੰਸਪੈਕਸ਼ਨ ਵਗੈਰਾ ਕੀਤੀ। ਲੇਕਿਨ ਜਿੰਨਾ ਟਾਈਮ ਆਪਣੇ ਜਾਣੇ ਉਹ ਮਿੱਥ ਕੇ ਗਈ ਸੀ ਕਿ ਮੈਨੂੰ ਇੰਨੇ ਕੁ ਟਾਈਮ 'ਚ ਆਪਣਾ ਕੰਮ ਮੁਕਾ ਲੂੰਗੀ ਜੀ, ਕੰਮ ਵੱਧ ਗਿਆ, ਬੇਨਿਜ਼ਮੀਆਂ ਹੋਣਗੀਆਂ, ਇਹੀ ਕਾਰਨ ਪੰਚਾਇਤਾਂ ਦਾ ਕੰਮ ਦੇਖਣਾ ਸੀ ਜੀ। ਸੋ ਉਹਦਾ ਜਿਹੜਾ ਬੋਤਲ ਵਾਲਾ ਪਾਣੀ ਸੀ ਉਹ ਖਤਮ ਹੋ ਗਿਆ। ਅਖੀਰ ਦੇ ਵਿੱਚ ਮਨੁੱਖ ਹੈ, ਪਿਆਸ ਤਾਂ ਲੱਗਣੀ ਸੀ, ਅਕਲ ਤਾਂ ਆਪਣੇ ਜਿਵੇਂ ਆਪਣੀ ਵੀ ਬੁਰੀ ਹਾਲਤ ਹੋ ਗਈ ਸੀਗੀ। ਤਾਂ ਉਹ ਲੜਕੀ ਦੀ ਜਦੋਂ ਦੇਖਿਆ ਉਹਨੇ ਕਿ ਮੈਨੂੰ ਤਾਂ ਪ੍ਰੋਬਲਮ ਆ ਰਹੀ ਹੈ, ਮੈਨੂੰ ਪਾਣੀ ਦੀ ਲੋੜ ਹੈਗੀ, ਉਹਨੇ ਉੱਥੇ ਮੌਕੇ 'ਤੇ ਮੌਜੂਦ ਜਿਹੜੇ ਸੀਗੇ ਆਪਣੇ ਸਰਪੰਚ ਕਹਿ ਦਿੰਦੇ, ਉੱਥੇ ਗ੍ਰਾਮ ਪ੍ਰਧਾਨ ਕਹਿ ਦਿੰਦੇ, ਤਿੰਨ ਗ੍ਰਾਮ ਪ੍ਰਧਾਨ ਸੀ ਅਤੇ ਬਾਕੀ ਅਮਲਾ ਫੈਲਾ ਹੋਰ ਸੀ। ਉਹਨਾਂ ਨੂੰ ਕਿਹਾ ਮੈਂ ਪਾਣੀ ਪੀਣਾ, ਮੈਨੂੰ ਪਾਣੀ ਲਿਆ ਕੇ ਦਿਓ, ਲੇਕਿਨ ਉਹਨਾਂ ਨੇ ਪਾਣੀ ਲਿਆਉਣ ਤੋਂ ਇਨਕਾਰ ਕਰਤਾ। ਦੱਸੋ ਜਿਹੜੀ ਇੰਸਪੈਕਸ਼ਨ 'ਤੇ ਔਫਿਸਰ ਆਈ ਵੀ ਹੈ ਉਹਨੂੰ ਪਾਣੀ ਦੇਣ ਤੋਂ ਇਨਕਾਰ ਕਰਤਾ, ਇਹ ਤੋਂ ਦੇਖ ਲਓ ਵੀ ਕਿੱਡੀ ਵੱਡੀ ਹਮਾਕਤ ਹੈ, ਜਾਤ ਪ੍ਰਸਤੀ ਨੇ ਕਿੰਨਾ ਉਹਨਾਂ ਨੂੰ ਡੰਗਿਆ ਹੋਇਆ। ਚਲੋ ਉਸ ਲੜਕੀ ਨੇ ਦੇਖਿਆ ਵੀ ਤਾਂ ਪਾਣੀ ਨਹੀਂ ਲਿਆਉਂਦੇ, ਸ਼ਾਇਦ ਉਹਨੂੰ ਕੋਈ ਪੇਮੈਂਟ ਦੀ ਪੇਸ਼ਕਸ਼ ਵੀ ਕੀਤੀ ਹੋਵੇ। ਜਿਹੜੇ ਲੋਕ ਖੜ੍ਹੇ ਸੀ ਫਿਰ ਉਹਨੇ ਲੋਕਾਂ ਨੂੰ ਮੁਖਾਤਬ ਹੋਈ ਕਿ ਮੈਨੂੰ ਪਾਣੀ ਚਾਹੀਦਾ ਜੀ, ਮੈਨੂੰ ਪਾਣੀ ਲਿਆ ਦਿਓ। ਉੱਥੋਂ ਕਿਸੇ ਭਲੇ ਬੰਦੇ ਨੇ ਜੇ ਥੋੜ੍ਹਾ ਬਹੁਤਾ ਹੁੰਗਾਰਾ ਭਰਿਆ ਕਿ ਹਾਂ ਮੈਂ ਪਾਣੀ ਲੈ ਕੇ ਆਉਣਾ, ਅਤੇ ਉਹ ਮੋਹਤਬਰ ਬੰਦੇ ਜਿਹੜੇ ਸੀ ਉਹਨਾਂ ਮੋਹਤਬਰ ਬੰਦਿਆਂ ਨੇ ਫਿਰ ਉਹਨਾਂ ਨੂੰ ਰੋਕਤਾ ਵੀ ਨਾ, ਇਹ ਦਲਿਤ ਹੈ, ਇਹ ਦਲਿਤ ਹੈ, ਇਹਨੂੰ ਪਾਣੀ ਨਹੀਂ ਦੇਣਾ। ਚਲੋ ਉਹ ਵਿਚਾਰੀ ਨੇ ਆਪਦਾ ਟਾਈਮ ਪਾਸ ਕੀਤਾ। ਉਹ ਤੋਂ ਬਾਅਦ ਉਹਨੇ ਆ ਕੇ ਜਿਹੜੇ ਡਿਸਟ੍ਰਿਕਟ ਮੈਜਿਸਟਰੇਟ ਹੈ, ਆਪਾਂ ਡਿਪਟੀ ਕਮਿਸ਼ਨਰ ਕਹਿ ਦਿੰਦੇ ਹਾਂ, ਉੱਥੇ DM ਕਹਿੰਦੇ, ਡਿਪਟੀ ਕਮਿਸ਼ਨਰ ਨੂੰ ਮਿਲੀ, ਆਪਦੇ ਜਿਹੜੇ ਬੌਸ ਸੀ ਉਹਨਾਂ ਨੂੰ ਮਿਲੀ, ਉਹ ਡਿਪਟੀ ਸੀਗੀ, ਕਿ ਮੇਰੇ ਨਾਲ ਆਹ ਕੁਛ ਹੋਇਆ, ਜੇ ਗਸਟਡ ਔਫਿਸਰ ਦੇ ਨਾਲ ਇਹ ਸਲੂਕ ਹੁੰਦਾ ਤਾਂ ਫਿਰ ਬਣੂਗਾ ਕੀ, ਆਮ ਲੋਕਾਂ ਦਾ ਕੀ, ਆਮ ਲੋਕਾਂ ਦਾ ਕੀ ਬਣੂਗਾ, ਅਤੇ ਇਹਦੇ 'ਚ ਵੀ ਕੋਈ ਸ਼ੱਕ ਨਹੀਂ, ਫਿਰ ਆਮ ਲੋਕਾਂ ਨਾਲ ਉੱਥੇ ਬੀਤਦੀ ਕੀ ਹੋਣੀ ਹੈ ਜੇ ਇੱਕ ਗਸਟਡ ਔਫਿਸਰ ਨੂੰ ਇਸ ਤਰ੍ਹਾਂ ਦੇ ਵਰਤਾਓ ਦਾ ਸਾਹਮਣਾ ਕਰਨਾ ਪਵੇ। ਹੁਣ ਉੱਥੇ ਤਿੰਨ ਤਾਂ ਹੈਗੇ ਜੀ, ਗ੍ਰਾਮ ਪ੍ਰਧਾਨ, ਇੱਕ ਗ੍ਰਾਮ ਪੰਚਾਇਤ ਅਫਸਰ ਜੀ, ਇੱਕ ਪੰਚਾਇਤ ਮੈਂਬਰ ਅਤੇ ਇੱਕ ਹੋਰ ਅਫਸਰ ਦੇ ਖਿਲਾਫ
FIR ਹੈ ਜਿਹੜੀ ਉਹ ਦਰਜ ਹੋ ਗਈ, ਮੁਕੱਦਮਾ ਦਰਜ ਹੋ ਗਿਆ। ਹੁਣ ਮੁਕੱਦਮਾ ਦਰਜ ਕਈ ਵਾਰੀ ਹੋ ਜਾਂਦਾ ਨਹੀਂ ਜੀ ਨਹੀਂ, ਫਿਰ ਤਫਤੀਸ਼, ਉਹ ਮੇਰੇ ਮਿੱਤਰ ਸੈਨ ਮੀਤ ਦੀ ਜਿਹੜੀ ਹੈਗੀ ਕਿਤਾਬ ਕਟਹਿਰਾ ਅਤੇ ਤਫਤੀਸ਼, ਉਹ ਮੇਰੇ ਜ਼ਿਹਨ 'ਚ ਆਵੜਦੀ ਹੈ ਉਹਦੀ ਵੀ ਤਫਤੀਸ਼ ਦੇ ਰਾਹੀਂ ਹਾਕਮ ਅਤੇ ਜਿਹੜੇ ਹਾਕਮ ਦੇ ਕਰਿੰਦੇ ਹੈ ਉਹ ਕਿਵੇਂ ਭੰਫਲ ਭੂਸੇ 'ਚ ਪਾਉਂਦੇ ਹੈ। ਹੁਣ ਉਹ ਵਿਚਾਰੀ ਅਧਿਕਾਰੀ ਨੂੰ, ਇੱਕ ਤਾਂ ਹੈ ਦਲਿਤ ਭਾਈਚਾਰੇ 'ਚੋਂ, ਚਲੋ ਮੈਂ ਸਲਾਮ ਕਰਦਾ ਉਸ ਕੁੜੀ ਨੂੰ ਵੀ ਜਿਹਨੇ ਹਿੰਮਤ ਤਾਂ ਕੀਤੀ ਆ, ਕਿਤੇ ਉਹਨੇ ਉਹ ਕੇਸ ਰਜਿਸਟਰ ਕਰਵਾਇਆ, ਉਹਨੂੰ ਇਨਸਾਫ ਮਿਲਣਾ ਕਿ ਨਹੀਂ ਮਿਲਣਾ, ਤਫਤੀਸ਼ ਨੇ ਕਿੰਨਾ ਕੁ ਭੰਬਲ ਭੂਸੇ 'ਚ ਪਾਉਣਾ ਜੀ, ਅਤੇ ਦੋਸ਼ੀਆਂ ਨੂੰ ਕਟਹਿਰੇ ਤੱਕ ਜਾਣ 'ਤੇ ਕਿੰਨਾ ਸਮਾਂ ਲੱਗਣਾ, ਅਤੇ ਫਿਰ ਕਟਹਿਰੇ ਦੇ ਵਿੱਚ ਕੀ ਹੋਣਾ, ਉਹਦਾ ਅੰਤ ਤਾਂ ਪਤਾ ਨਹੀਂ ਕੀ ਹੋਣਾ ਜੀ। ਲੇਕਿਨ ਇੰਨੀ ਕੁ ਗੱਲ ਜ਼ਰੂਰ ਹੈ ਕਿ ਉਹਨੇ ਥੋੜ੍ਹਾ ਜਿਹਾ ਆਪਣਾ ਜਿਹੜਾ ਹੈਗਾ ਗੈਰਤ ਦਿਖਾਈ ਹੈ ਲੜਕੀ ਨੇ, ਕੇਸ ਰਜਿਸਟਰ ਕਰਵਾਇਆ। ਉਮੀਦ ਅਸੀਂ ਇਹੀ ਕਰਦੇ ਹਾਂ ਕਿ ਇਹਦਾ ਜ਼ਰੂਰ ਕੋਈ ਨਾ ਕੋਈ ਹੱਲ ਨਿਕਲੂਗਾ। ਔਰ ਇੱਥੇ ਫਿਰ ਉਹੀ ਗੱਲ ਆ ਗਈ ਕਿ ਜਿਹੜੇ ਲੋਕ ਹੁਣ SC ST ਐਕਟ ਦਾ ਵਿਰੋਧ ਕਰਦੇ ਸੀ, ਜਿਹੜੇ ਕਹਿੰਦੇ ਸੀ ਕਿ ਇਹਦੇ ਵਿੱਚ ਇਹ ਨਹੀਂ ਹੋਣਾ ਚਾਹੀਦਾ, ਹੁਣ ਉਹਨਾਂ ਦੇ ਸਾਹਮਣੇ ਗੱਲ ਆ ਗਈ ਕਿ ਜੇ ਇੱਕ ਆਫੀਸਰ ਨੂੰ, ਵੈਸੇ ਵੀ ਅਸੀਂ ਗੱਲ ਕਹਿੰਦੇ ਪਾਣੀ ਇੱਕ ਅਜਿਹੀ ਚੀਜ਼ ਹੈ, ਪਾਣੀ ਤਾਂ ਅਸੀਂ ਮਤਲਬ ਥਾਂ ਥਾਂ 'ਤੇ ਛਬੀਲਾਂ ਲਾਉਂਦੇ ਹਾਂ, ਸਿੱਖ ਧਰਮ ਦੇ ਵਿੱਚ ਤਾਂ ਛਬੀਲ ਦਾ ਕਨਸੈਪਟ ਹੈਗਾ, ਅਸੀਂ ਛਬੀਲਾਂ ਲਾਉਂਦੇ ਹਾਂ ਕਿ ਲੋਕਾਂ ਨੂੰ ਪਾਣੀ ਤੋਂ ਬਗੈਰ ਨਾ ਰਿਹਾ ਜਾਵੇ। ਗੁਰੂ ਅਰਜਨ ਦੇਵ ਜੀ ਨੂੰ ਜਿਹਨਾਂ ਹਾਲਤਾਂ ਦੇ ਵਿੱਚ ਸ਼ਹਾਦਤ ਦਾ ਜਾਮ ਪੀਣਾ ਪਿਆ ਸੀ, ਉਹਦੇ ਤੋਂ ਅਸੀਂ ਇਹ ਰਿਜ਼ਲਟ ਕੱਢਿਆ ਕਿ ਇਹਦਾ ਤਰੀਕਾਕਾਰ ਹੈ ਕਿ ਵੱਡੀ ਗਿਣਤੀ ਦੇ ਵਿੱਚ ਛਬੀਲਾਂ ਲਾ ਕੇ ਗਰਮੀ ਦੇ ਵਿੱਚ ਅਸੀਂ ਲੋਕਾਂ ਦੀ ਪਿਆਸ ਬੁਝਾਈਏ। ਪਰ ਜੇ ਹੁਣ ਠੰਡ ਵਰਤਾਉਣ ਵਾਲੀ ਗੱਲ ਕਰਦੇ ਹਾਂ, ਪਰ ਜੇ ਇੱਕ ਆਫੀਸਰ ਨੂੰ ਪੀਣ ਲਈ ਪਾਣੀ ਵੀ ਨਾ ਮਿਲੇ ਤਾਂ ਮੇਰੇ ਖਿਆਲ ਫਿਰ ਭਾਰਤ ਵਰਗੀ ਜਮਹੂਰੀਅਤ ਦੇ ਵਿੱਚ ਸਾਡੇ ਦੇਸ਼ ਦਾ ਰਾਸ਼ਟਰਪਤੀ ਜਿਹੜਾ ਦਲਿਤ ਭਾਈਚਾਰੇ ਨਾਲ ਰਿਲੇਟਡ ਹੈ, ਉਹਨੂੰ ਮੰਦਿਰ ਦੇ ਵਿੱਚ ਪੁਜਾਰੀਆਂ ਨੇ ਘੇਰ ਲਿਆ, ਜਿੱਥੇ ਜਾ ਕੇ ਉਹ ਗਰਭਗ੍ਰਹਿ ਦੇ ਵਿੱਚ ਆਪਦੀ ਕੋਈ ਪੂਜਾ ਅਰਚਨਾ ਕਰਨਾ ਚਾਹੁੰਦਾ ਸੀ, ਉਹ ਤੇ ਉਹਦੀ ਵਾਈਫ ਨਾਲ ਸੀ, ਉਹਨੂੰ ਉੱਥੋਂ ਤੱਕ ਜਾਣ ਨਹੀਂ ਦਿੱਤਾ। ਐਡੀ ਵੱਡੀ ਬਦਤਮੀਜ਼ੀ ਕੀ ਹੋ ਸਕਦੀ ਹੈ ਕਿ ਫਸਟ ਸਿਟੀਜਨ ਆਫ ਇੰਡੀਆ, ਭਾਰਤ ਦਾ ਪਹਿਲਾ ਨਾਗਰਿਕ, ਭਾਰਤ ਦੀਆਂ ਫੌਜਾਂ ਦਾ ਸੁਪਰੀਮ ਕਮਾਂਡਰ, ਭਾਰਤ ਦੀ ਜੁਡੀਸ਼ਰੀ ਦਾ ਸੁਪਰੀਮ ਜੱਜ, ਜੇ ਉਹਦੇ ਨਾਲ ਇਹ ਹਾਲਤ ਹੋ ਸਕਦੀ ਹੈ ਤੇ ਤੂੰ ਤੇ ਮੈਂ ਕੌਣ ਹੈ। ਇਸ ਕਰਕੇ ਜਿਹੜਾ ਇਹ ਐਕਟ ਹੈ SC ST ਐਕਟ, ਇਹਦੀ ਜਿਹੜੀ ਜਾਇਜ਼ਤ ਹੈ ਉਹ ਸਾਹਮਣੇ ਆਉਂਦੀ ਹੈ ਵੀ ਇਹ ਜ਼ਰੂਰ ਰਹਿਣਾ, ਇਹ ਹੋਣਾ ਚਾਹੀਦਾ ਜੀ।